ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਤਿਗੁਰੂ ਜੀ ਦੇ ਦਰ 'ਤੇ ਇਸ ਵਾਸਤੇ ਆਉਂਦੇ ਹਾਂ ਕਿ ਜਿਹੜੀ ਚੀਜ਼ ਸਾਨੂੰ ਬਾਕੀ ਸੰਸਾਰ ਦੇ ਵਿੱਚੋਂ ਹਾਸਲ ਨਹੀਂ ਹੁੰਦੀ, ਉਹ ਇਸ ਦਰ ਤੋਂ ਮਿਲਣੀ ਹੈ। ਕਿਉਂਕਿ ਬਾਕੀ ਧਨ ਪਦਾਰਥ, ਬਾਕੀ ਵਸਤਾਂ ਤਾਂ ਮਨੁੱਖ ਆਪਣੀ ਮਿਹਨਤ, ਆਪਣੇ ਗੁਣ, ਲਿਆਕਤ ਦੇ ਨਾਲ ਜਾਂ ਕਿਸੇ ਨੂੰ ਡਰਾ ਧਮਕਾ ਕੇ ਚਲਾਕੀ ਨਾਲ, ਚੋਰੀ ਦੇ ਨਾਲ ਵੀ ਉਹ ਇਕੱਠੀਆਂ ਕਰ ਸਕਦਾ ਹੈ। ਪਰ ਜਿਹੜੀ ਦਾਤ ਸਤਿਗੁਰੂ ਜੀ ਦੇ ਦਰ ਤੋਂ ਮਿਲਣੀ ਹੈ, ਉਹ ਕਿਸੇ ਹੋਰ ਸੰਸਾਰ ਦੇ ਮਨੁੱਖ ਦੇ ਕੋਲ ਨਹੀਂ ਹੈ। ਗੁਰਦੇਵ ਜੀ ਦਾ ਬਚਨ ਅਸੀਂ ਪੜ੍ਹਦੇ ਹਾਂ, ਸਤਿਗੁਰ ਜੇਵਟ ਦਾਤਾ ਕੋ ਨਹੀਂ। ਜੇ ਸੰਸਾਰ ਦੇ ਅੰਦਰ ਕੋਈ ਦਾਤਾ ਬਣਦਾ ਹੈ, ਕੋਈ ਸਾਨੂੰ ਖਾਣ ਵਾਸਤੇ, ਕੋਈ ਰਹਿਣ ਵਾਸਤੇ, ਸਾਡੇ ਕੋਈ ਭੋਜਨ ਦਾ ਪ੍ਰਬੰਧ ਕਰ ਸਕਦਾ ਹੈ, ਵਸਤਰਾਂ ਦਾ ਪ੍ਰਬੰਧ ਕਰ ਸਕਦਾ ਹੈ, ਪਰ ਜ਼ਿੰਦਗੀ ਜਿਉਣ ਵਾਸਤੇ ਜਿਹੜੇ ਗੁਣ ਚਾਹੀਦੇ ਨੇ, ਉਹ ਸੰਸਾਰ ਦੇ ਅੰਦਰ ਕਿਧਰੇ ਮੁੱਲ ਨਹੀਂ ਵਿਕਦੇ, ਉਹ ਗੁਰੂ ਦੇ ਦਰ ਤੋਂ ਸਾਨੂੰ ਹਾਸਲ ਹੋਣੇ ਨੇ। ਰਾਤ ਵੀ ਮੈਂ ਬੇਨਤੀ ਕੀਤੀ ਸੀ ਕਿ ਪੈਸੇ ਦੇ ਨਾਲ ਸਾਰਾ ਕੁਝ ਹਾਸਲ ਨਹੀਂ ਹੋ ਸਕਦਾ। ਪੈਸੇ ਨਾਲ ਮਨੁੱਖ ਕਿਤਾਬਾਂ ਖਰੀਦ ਸਕਦਾ ਹੈ, ਪੈੱਨ ਖਰੀਦ ਸਕਦਾ ਹੈ, ਪਰ ਜਿਹੜੀ ਵਿਦਿਆ, ਜਿਹੜਾ ਗਿਆਨ ਹੈ, ਉਹ ਪੈਸੇ ਦੇ ਨਾਲ ਸਾਨੂੰ ਕਿਸੇ ਦੁਕਾਨ ਤੋਂ ਨਹੀਂ ਮਿਲ ਸਕਦਾ। ਪੈਸੇ ਦੇ ਨਾਲ ਮਨੁੱਖ ਵੱਡਾ ਘਰ ਬਣਾ ਸਕਦਾ ਹੈ, ਸੋਹਣਾ ਮਖਮਲੀ ਵਿਛਾਉਣਾ ਹੋ ਸਕਦਾ ਹੈ, ਪਰ ਜਿਹੜੀ ਨੀਂਦ ਹੈ, ਇਹ ਵੀ ਸਾਨੂੰ ਕਿਧਰੋਂ ਧਨ ਦੌਲਤ ਦੇ ਬਦਲੇ ਵਿੱਚ ਨਹੀਂ ਮਿਲ ਸਕਦੀ। ਇਹ ਠੀਕ ਹੈ ਕਿ ਧਨ ਦੀ ਇੱਕ ਆਪਣੀ ਅਹਿਮੀਅਤ ਹੈ ਅੱਜ ਦੇ ਇਸ ਪਦਾਰਥਵਾਦੀ ਯੁੱਗ ਦੇ ਅੰਦਰ। ਜਿਹਦੇ ਕੋਲ ਜ਼ਿਆਦਾ ਧਨ ਹੈ, ਜਿਹਦੇ ਕੋਲ ਪਦਾਰਥ ਨੇ, ਮਾਫ਼ ਕਰਨਾ, ਅੱਜ ਉਸੇ ਨੂੰ ਮਨੁੱਖ ਚੰਗਾ ਕਹਿ ਰਿਹਾ ਹੁੰਦਾ ਹੈ। ਬਾਅਦ ਵਿੱਚ ਭਾਵੇਂ ਉਹਦੇ ਪ੍ਰਤੀ ਜਿੰਨਾ ਮਰਜ਼ੀ ਕ੍ਰੋਧ, ਜਿੰਨਾ ਮਰਜ਼ੀ ਗੁੱਸਾ ਅਤੇ ਗਿਲਾ ਬੰਦਾ ਕਰੇ, ਪਰ ਉਹ ਬਹੁਤੀ ਥਾਈਂ ਉਸੇ ਨੂੰ ਵਡਿਆਈ ਜ਼ਿਆਦਾ ਦਿੱਤੀ ਜਾ ਰਹੀ ਹੈ। ਜਿਹੜਾ ਜ਼ਿਆਦਾ ਵੱਡੀ ਪਰਚੀ ਕਟਾ ਦੇਵੇ, ਕੋਈ ਵੱਡੀ ਚੀਜ਼ ਭੇਟਾ ਕਰ ਦੇਵੇ, ਅਸੀਂ ਉਹਨੂੰ ਕਹਿੰਦੇ ਹਾਂ ਕਿ ਬੜਾ ਵੱਡਾ ਸਿੱਖ ਹੈ, ਬੜਾ ਨੇਕ ਪਰਿਵਾਰ ਹੈ, ਬੜਾ ਗੁਰਮੁਖ ਪਰਿਵਾਰ ਹੈ, ਬੜਾ ਸੇਵਕ ਪਰਿਵਾਰ ਹੈ, ਅਸੀਂ ਉਸੇ ਨੂੰ ਕਹਿੰਦੇ ਹਾਂ। ਉਸੇ ਦੇ ਹੀ ਨਾਮ ਥਾਂ ਥਾਂ 'ਤੇ ਪੱਥਰ ਲੱਗਦੇ ਨੇ, ਉਹਦੇ ਹੀ ਹਰੇਕ ਜਗ੍ਹਾ 'ਤੇ ਨਾਮ ਲਿਖੇ ਜਾਂਦੇ ਨੇ। ਜਿਸਨੇ ਪੈਸਾ ਜ਼ਿਆਦਾ ਦਿੱਤਾ ਹੋਵੇ ਕਿ ਜਿਸਨੇ ਘੱਟ ਦਿੱਤਾ ਹੈ ਉਹਦੀ ਘੱਟ ਅਹਿਮੀਅਤ ਹੈ, ਨਹੀਂ, ਉਹਦੀ ਸਗੋਂ ਜ਼ਿਆਦਾ ਅਹਿਮੀਅਤ ਹੋਣੀ ਚਾਹੀਦੀ ਹੈ। ਜੇ ਮਨੁੱਖ ਦੇ ਕੋਲ 10 ਰੁਪਏ ਨੇ, 10 ਦੇ ਵਿੱਚੋਂ 2 ਦੇ ਦਿੱਤੇ ਤਾਂ ਉਹਨੇ ਉਹਦੇ ਵਿੱਚੋਂ ਗੁਜ਼ਾਰਾ ਕਰਨਾ। ਜੇ 100 ਹੈ ਕਿਸੇ ਕੋਲ, ਉਹਨੇ 10 ਦੇ ਦਿੱਤੇ ਤਾਂ ਉਹਨੂੰ ਕੋਈ ਬਹੁਤਾ ਫਰਕ ਨਹੀਂ ਪੈਣ ਲੱਗਾ। ਪਰ ਅਸੀਂ ਜਿਹਦੇ ਕੋਲ ਜ਼ਿਆਦਾ ਧਨ ਹੋਵੇ, ਸੰਸਾਰੀ ਬਿਰਤੀ ਹੈ ਕਿ ਉਸਨੂੰ ਅਸੀਂ ਜ਼ਿਆਦਾ ਮਾਣ ਵਡਿਆਈ ਦਿੰਦੇ। ਬਾਣੀ ਅੰਦਰ ਵੀ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਨਿਰਧਨ ਆਦਰ ਕੋਈ ਨਾ ਦੇ। ਜਿਸ ਬੰਦੇ ਦੇ ਕੋਲ ਧਨ ਨਹੀਂ ਹੈ, ਜਿਹੜਾ ਧਨ ਤੋਂ ਹੀਣ ਹੈ, ਉਸਨੂੰ ਕੋ ਆਦਰ ਨਹੀਂ ਦਿੰਦਾ। ਲੱਖ ਯਤਨ ਕਰੇ ਉਹ ਚਿੱਤ ਨਾ ਧਰੇ। ਜਿਹੜਾ ਅਮੀਰ ਬੰਦਾ ਹੈ ਨਾ, ਉਹ ਗਰੀਬ ਬੰਦਾ ਆਪਣੇ ਵੱਲੋਂ ਜਿੰਨੇ ਮਰਜ਼ੀ ਕੋਸ਼ਿਸ਼ਾਂ ਕਰ ਲਏ, ਜਿੰਨੇ ਮਰਜ਼ੀ ਯਤਨ ਕਰੇ ਅਮੀਰ ਨੂੰ ਰਿਝਾਉਣ ਦੀਆਂ, ਖੁਸ਼ ਕਰਨ ਦੀਆਂ, ਪਰ ਜਿਹੜਾ ਅਮੀਰ ਬੰਦਾ ਹੈ ਨਾ, ਉਹ ਖੁਸ਼ ਨਹੀਂ ਹੁੰਦਾ। ਬਲਕਿ ਇਹ ਸੰਸਾਰ ਦੇ ਅੰਦਰ ਦੇਖਿਆ ਜਾ ਸਕਦਾ ਹੈ, ਜਿਵੇਂ ਸਤਿਗੁਰੂ ਜੀ ਦੀ ਬਾਣੀ ਨੇ ਇਹ ਸਾਡੇ ਸਾਹਮਣੇ ਬਚਨ ਰੱਖੇ ਨੇ ਕਿ ਜੇਕਰ ਧਨ ਤੋਂ ਹੀਣਾ ਕੋਈ ਗਰੀਬ ਬੰਦਾ ਅਮੀਰ ਦੇ ਘਰ ਵੱਲ ਨੂੰ ਆ ਰਿਹਾ ਹੋਵੇ, ਤਾਂ ਜਿਹੜਾ ਅਮੀਰ ਬੰਦਾ ਹੈ ਉਹ ਫਿਰ ਉਸ ਪਾਸੇ ਨੂੰ ਪਿੱਠ ਕਰ ਲੈਂਦਾ। ਆਮ ਤੌਰ 'ਤੇ ਵੇਖਿਆ ਹੋਵੇਗਾ ਆਪਾਂ ਰਿਸ਼ਤੇਦਾਰੀ ਦੇ ਵਿੱਚ ਵੀ ਜੇ ਸਾਨੂੰ ਕਿਧਰੇ ਪੈਸੇ ਦੀ ਜ਼ਰੂਰਤ ਪੈ ਗਈ, ਕਿਸੇ ਵਸਤ ਦੀ ਸਾਨੂੰ ਲੋੜ ਹੈ, ਤਾਂ ਅਸੀਂ ਵੱਡੇ ਵੱਲ ਵੇਖਿਆ, ਜਿਹਦੇ ਕੋਲ ਪੈਸਾ ਜ਼ਿਆਦਾ, ਜਦੋਂ ਉਹਦੇ ਵੱਲ ਗਏ ਤਾਂ ਉਹ ਅੱਗੋਂ ਮੁੱਖ ਮੋੜ ਲੈਂਦਾ ਕਿ ਮੈਂ ਤਾਂ ਇੰਨਾ ਖਰਚਾ ਕਰ ਚੁੱਕਾ, ਮੈਂ ਤਾਂ ਆਪਣੇ ਬੱਚੇ ਦਾ ਵਿਆਹ ਕਰਨਾ, ਮੈਂ ਤਾਂ ਇਹ ਜ਼ਮੀਨ ਜਾਇਦਾਦ ਖਰੀਦ ਲਈ, ਮੈਂ ਇੱਕ ਨਵਾਂ ਘਰ ਖਰੀਦ ਲਿਆ, ਉਹ ਅੱਗੋਂ ਪਿੱਠ ਕਰ ਲੈਂਦਾ। ਪਰ ਦੂਸਰੇ ਪਾਸੇ ਕਹਿਣ ਲੱਗੇ, ਜੋ ਸਰ ਧਨ ਨਿਰਧਨ ਕਹਿ ਜਾਏ, ਦੀਆ ਆਦਰ ਲੀਆ ਬੁਲਾਏ। ਪਰ ਜੇ ਅਮੀਰ ਬੰਦਾ ਗਰੀਬ ਦੇ ਘਰ ਵੱਲ ਆ ਜਾਵੇ, ਅਤੇ ਜਿਹੜਾ ਗਰੀਬ ਬੰਦਾ ਨਾ, ਉਹਦੇ ਮਨ ਵਿੱਚ ਫਿਰ ਚਾਅ ਪੈਦਾ ਹੋ ਜਾਂਦਾ, ਇੱਥੋਂ ਤੱਕ ਆਪਣੇ ਘਰ ਦੀ ਸਫਾਈ ਕਰਨੀ ਸ਼ੁਰੂ ਕਰ ਦੇਵੇਗਾ, ਵਧੀਆ ਤੋਂ ਵਧੀਆ ਉੱਥੇ ਕੱਪੜਾ ਵਿਛਾਏਗਾ। ਜਿਸ ਜਗ੍ਹਾ 'ਤੇ ਆਪ ਕਦੀ ਨਹੀਂ ਬੈਠਾ, ਜਿਸ ਚੀਜ਼ ਦੀ ਆਪ ਵਰਤੋਂ ਕਦੇ ਨਹੀਂ ਕੀਤੀ, ਉਹ ਉਹਦੇ ਸਾਹਮਣੇ ਰੱਖੇਗਾ, ਚੰਗੀ ਤੋਂ ਚੰਗੀ ਚੀਜ਼ ਪੇਸ਼ ਕਰਨ ਦੀ ਯਤਨ ਕਰੇਗਾ, ਭਾਂਡੇ ਵੱਧ ਤੋਂ ਵੱਧ ਸਾਫ਼ ਕਰੇਗਾ ਕਿ ਕਿਧਰੇ ਅਮੀਰ ਬੰਦਾ ਜਿਹੜਾ ਉਹ ਨਾਰਾਜ਼ ਨਾ ਹੋ ਜਾਵੇ। ਇਹ ਤਾਂ ਇੱਕ ਹੈ ਸੰਸਾਰ ਦਾ ਪੱਖ। ਪਰ ਦੂਸਰੇ ਪਾਸੇ ਸਤਿਗੁਰੂ ਜੀ ਕਹਿੰਦੇ ਨੇ ਕਿ ਭਾਈ, ਇਹ ਜਿਹੜਾ ਧਨ ਦੌਲਤ ਹੈ ਨਾ, ਜਦੋਂ ਨੇਕ ਪੁਰਖਾਂ ਦੀ ਗੱਲ ਆਏਗੀ, ਜਦੋਂ ਧਰਮ ਦੀ ਗੱਲ ਆਏਗੀ,
ਤਾਂ ਉਦੋਂ ਇਹ ਬਾਹਰੀ ਜਿਹੜਾ ਵਿਖਾਵਾ ਹੈ ਜਾਂ ਧਨ ਦੌਲਤ ਹੈ ਇਹਦੀ ਕੋਈ ਬਹੁਤੀ ਅਹਿਮੀਅਤ ਨਹੀਂ ਰਹਿ ਜਾਂਦੀ। ਜੇ ਇਸ ਧਰਮ ਦੇ ਖੇਤਰ ਦੇ ਵਿੱਚ ਅਹਿਮੀਅਤ ਮਿਲਣੀ ਹੈ ਤਾਂ ਉਸ ਨੂੰ ਮਿਲਣੀ ਹੈ ਜਿਹਨੇ ਵਾਕਿਆ ਹੀ ਧਨ ਦੀ ਕਮਾਈ ਕੀਤੀ ਹੈ ਅਤੇ ਇਸ ਧਨ ਦੀ ਨਹੀਂ। ਕਿ ਜੇ ਸਾਡੇ ਕੋਲ ਧਨ ਹੈ ਰਾਤ ਨੂੰ ਕੋਈ ਚੋਰ ਸੰਨ ਲਾ ਕੇ ਅਤੇ ਸਵੇਰ ਨੂੰ ਸਾਨੂੰ ਕੰਗਾਲ ਕਰ ਸਕਦਾ ਹੈ, ਕਿਸੇ ਨੂੰ ਕਾਰੋਬਾਰ ਦੇ ਵਿੱਚ ਘਾਟਾ ਪੈ ਜਾਵੇ ਤਾਂ ਉਹ ਕੱਲ੍ਹ ਨੂੰ ਦੁਹੱਥੜਾ ਮਾਰ ਕੇ ਰੋਏਗਾ। ਕਈ ਤਾਂ ਹਾਰਟ ਅਟੈਕ ਨਾਲ ਮਰ ਜਾਂਦੇ ਨੇ ਜਦੋਂ ਹੱਥ ਦੇ ਵਿੱਚੋਂ ਕੁਝ ਚਲੇ ਜਾਂਦਾ। ਪਰ ਸਤਿਗੁਰੂ ਜੀ ਕਹਿੰਦੇ ਨੇ ਕਿ ਇੱਕ ਐਸਾ ਧਨ ਹੈ ਉਹ ਹੈ ਰੱਬੀ ਗੁਣਾਂ ਦਾ। ਇਹ ਨਾ ਤਾਂ ਕੋਈ ਸ਼ਰੀਕੇ ਬਰਾਦਰੀ ਵਾਲਾ ਇਸ ਨੂੰ ਖੋਹ ਸਕਦਾ ਹੈ ਅਤੇ ਨਾ ਇਹਨੂੰ ਕੋਈ ਵੰਡਾ ਸਕਦਾ। ਜਿਵੇਂ ਭਰਾਵਾਂ ਭਰਾਵਾਂ ਦੇ ਵਿੱਚ ਹੁੰਦਾ ਨਾ ਜਾਇਦਾਦ, ਕਿ ਜੇ ਦੋ ਮਕਾਨ ਨੇ ਦੋ ਦੁਕਾਨਾਂ ਨੇ ਤਾਂ ਇੱਕ ਇੱਕ ਕਰ ਲਈ ਜਾਵੇਗੀ। ਪਰ ਜਿਹੜਾ ਗਿਆਨ ਹੈ, ਜਿਹੜੀ ਵਿਦਿਆ ਹੈ, ਜਿਹੜੇ ਗੁਣ ਨੇ, ਇਹ ਦੂਸਰਾ ਇਹਦੇ 'ਤੇ ਹੱਕ ਨਹੀਂ ਜਿਤਾ ਸਕਦਾ। ਹਾਂ, ਜਿਹਦੇ ਕੋਲ ਗੁਣ ਹਨ ਉਹ ਬੇਸ਼ੱਕ ਸੰਸਾਰ ਦੇ ਨਾਲ ਸਾਂਝਾ ਕਰ ਦੇਵੇ। ਇੱਕ ਵਿਦਵਾਨ ਨੇ ਬੜੀ ਸੋਹਣੀ ਗੱਲ ਲਿਖੀ ਹੈ ਕਿ ਇੱਕ ਰੁਪਇਆ ਮੇਰੇ ਕੋਲ ਹੈ, ਇੱਕ ਤੁਹਾਡੇ ਕੋਲ ਹੈ, ਜੇ ਦੋਵੇਂ ਜਾਣੇ ਆਪਸ ਦੇ ਵਿੱਚ ਇੱਕ ਇੱਕ ਰੁਪਇਆ ਵਟਾ ਲੈਣ ਤਾਂ ਦੋਵਾਂ ਦੇ ਕੋਲ ਇੱਕ ਇੱਕ ਰੁਪਇਆ ਹੀ ਰਹੇਗਾ। ਪਰ ਜੇ ਮੇਰੇ ਕੋਲ ਇੱਕ ਚੰਗੀ ਗੱਲ ਹੈ, ਤੁਹਾਡੇ ਕੋਲ ਚੰਗਾ ਵਿਚਾਰ ਹੈ, ਜੇ ਆਪਸ ਦੇ ਵਿੱਚ ਸਾਂਝਾ ਕਰ ਲਿਆ ਜਾਵੇ ਤਾਂ ਇਹ ਜਿਹੜੀ ਵਿਚਾਰਾਂ ਦੀ ਦੌਲਤ ਹੈ ਬਹੁਤ ਛੇਤੀ ਵੱਧਦੀ ਹੈ ਅਤੇ ਲਗਾਤਾਰ ਵੱਧਦੀ ਜਾਂਦੀ ਹੈ। ਇਸ ਨੂੰ ਕੋਈ ਵੰਡਾ ਨਹੀਂ ਸਕਦਾ ਅਤੇ ਇਸ ਨੂੰ ਕੋਈ ਡਾਕਾ ਨਹੀਂ ਮਾਰ ਸਕਦਾ। ਜਿਸ ਦੀ ਬਾਬਤ ਸਤਿਗੁਰੂ ਜੀ ਨੇ ਬਾਣੀ ਅੰਦਰ ਇਹ ਬਚਨ ਕਹੇ ਨੇ ਕਿ ਖਾਵੋ ਖਰਚੋ ਰਲ ਮਿਲ ਭਾਈ ਤੋਟ ਨਾ ਆਵੈ ਵੱਧ ਦੋ ਜਾਈ। ਇਹ ਜਿਹੜੇ ਗੁਣ ਨੇ ਇਹ ਬਲਕਿ ਹੋਰ ਪ੍ਰਫੁੱਲਤ ਹੁੰਦੇ ਨੇ, ਹੋਰ ਵੱਧਦੇ ਨੇ। ਇਸੇ ਕਰਕੇ ਸਤਿਗੁਰੂ ਜੀ ਦੇ ਦਰ 'ਤੇ ਅਸੀਂ ਆਏ ਹਾਂ। ਸਤਿਗੁਰੂ ਜੀ ਕਹਿੰਦੇ ਨੇ ਕਿ ਜਿਨ ਕੈ ਪੱਲੇ ਧਨ ਵਸੈ ਤਿਨਕਾ ਨਾਉ ਫਕੀਰ। ਉਹ ਤਾਂ ਸਤਿਗੁਰੂ ਜੀ ਕਹਿੰਦੇ ਨੇ ਕਿ ਧਰਮ ਦੇ ਖੇਤਰ ਦੇ ਵਿੱਚ ਕੰਗਾਲ ਕਿਹਾ ਜਾ ਸਕਦਾ ਹੈ ਜਿਹਦੇ ਕੋਲ ਕੇਵਲ ਸੰਸਾਰ ਦੇ ਪਦਾਰਥ, ਸੰਸਾਰ ਦੀ ਧਨ ਅਤੇ ਧਨ ਅਤੇ ਦੌਲਤ ਹੈ। ਪਰ ਦੂਸਰੇ ਪਾਸੇ ਸਤਿਗੁਰੂ ਜੀ ਕਹਿੰਦੇ ਨੇ ਜਿਨ ਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ। ਅਸਲ ਵਿੱਚ ਉਹ ਅਮੀਰ ਵਿਅਕਤੀ ਹੈ, ਉਹ ਅਸਲ ਵਿੱਚ ਸਿਆਣਾ ਵਿਅਕਤੀ ਹੈ ਜਿਹਦੇ ਹਿਰਦੇ ਦੇ ਅੰਦਰ ਰੱਬੀ ਗੁਣਾਂ ਨੇ ਵਾਸਾ ਕਰ ਲਿਆ। ਇਸ ਕਾਰਨ ਅਸੀਂ ਸਤਿਗੁਰੂ ਜੀ ਦੇ ਦਰ 'ਤੇ ਚੱਲ ਕਰਕੇ ਆਉਂਦੇ ਹਾਂ ਕਿ ਇਹ ਜਿਹੜੇ ਰੱਬੀ ਗੁਣ ਨੇ ਇਹ ਹੋਰ ਸੰਸਾਰ ਦੇ ਵਿੱਚੋਂ ਸਾਨੂੰ ਭਾਲਣ ਵਾਸਤੇ ਬੜੀ ਮਿਹਨਤ ਕਰਨੀ ਪਵੇਗੀ। ਇਹ 35 ਮਹਾਂਪੁਰਖਾਂ ਨੇ ਖਜ਼ਾਨਾ ਸਾਡੇ ਸਾਹਮਣੇ ਰੱਖਿਆ ਹੈ। ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਇਹ ਜਿਹੜੇ ਹੀਰੇ ਮੋਤੀ ਰਤਨ ਜਿਹੜੇ ਸ਼ੁੱਭ ਗੁਣ ਨੇ ਇੱਕ ਥਾਂ 'ਤੇ ਸਤਿਗੁਰੂ ਜੀ ਨੇ ਇਕੱਤਰ ਕੀਤੇ ਨੇ, ਇਹ ਇਸੇ ਹੀ ਦਰ ਤੋਂ ਸਾਨੂੰ ਪ੍ਰਾਪਤ ਹੋਣੇ ਨੇ। ਇਸੇ ਵਾਸਤੇ ਇਹ ਸਾਰੇ ਸਮਾਗਮ ਕੀਤੇ ਜਾਂਦੇ ਨੇ। ਆਪ ਜੀ ਵਡਭਾਗੀ ਜਨ ਹੋ, ਆਪ ਜੀ ਸਵੇਰ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਰਹੇ ਹੋ। ਆਓ ਮੈਂ ਹੁਣ ਸੱਦਾ ਦਿੰਦਾ ਹਾਂ ਸਤਿਕਾਰਯੋਗ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਜੀ, ਉਹ ਕੁਝ ਸਮੇਂ ਵਾਸਤੇ ਆਪ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਕਰਨਗੇ। ਉਹਨਾਂ ਉਪਰੰਤ ਭਾਈ ਸਰਬਜੀਤ ਸਿੰਘ ਜੀ ਹੁੰਦਾ, ਰਾਤ ਵੀ ਉਹਨਾਂ ਨੇ ਆਪ ਜੀ ਦੇ ਨਾਲ ਵਿਚਾਰ ਸਾਂਝੀ ਕੀਤੀ ਸੀ, ਹੁਣ ਵੀ ਉਹਨਾਂ ਨੇ ਸ਼ਬਦ ਵਿਚਾਰ ਦੀ ਆਪ ਜੀ ਦੇ ਨਾਲ ਸਾਂਝ ਪਾਉਣੀ ਹੈ। ਅਤੇ ਜਿਹੜੇ ਰਾਤ ਕੁਝ ਸਵਾਲ ਆਏ ਸਨ ਜਾਂ ਹੋਰ ਆਉਣਗੇ ਜਿਹੜੇ ਬਕਾਇਆ ਰਹਿੰਦੇ ਸਨ, ਉਹਨਾਂ ਸਵਾਲਾਂ ਦੇ ਉੱਤੇ ਵੀ ਇੱਥੇ ਵਿਚਾਰ ਪੇਸ਼ ਕੀਤੀ ਜਾਣੀ ਹੈ। ਸੋ ਮੈਂ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਅਸੀਂ ਇਹ ਸਮਾਗਮ ਦਾ ਲਾਹਾ ਲਈਏ। ਆਓ ਪ੍ਰਿੰਸੀਪਲ ਗਿਆਨੀ ਗੁਰਬਚਨ ਸਿੰਘ ਜੀ ਪਾਸੋਂ ਅਸੀਂ ਵਿਚਾਰ ਸ਼ਰਵਣ ਕਰਦੇ ਹਾਂ। ਔਰ ਜਿਹੜੇ ਮਾਈ ਭਾਈ ਘਰਾਂ ਵਿੱਚ ਵੀ ਸੁਣਨਾ ਚਾਹੁਣ ਤਾਂ ਉਹ ਘਰਾਂ ਵਿੱਚ ਵੀ ਇਸ ਸਮਾਗਮ ਨੂੰ ਲਾਈਵ ਸੁਣ ਸਕਦੇ ਹਨ। ਸਿੱਖੀ ਲਹਿਰ ਰੇਡੀਓ ਜਾਂ ਸਿੱਖੀ ਲਹਿਰ .com ਹੈ ਜੋ, ਉਹਦੇ ਉੱਤੇ ਤੁਸੀਂ ਸੁਣ ਸਕਦੇ ਹੋ। ਇਹ ਮੋਬਾਈਲ ਦੇ ਉੱਪਰ ਵੀ ਐਪਲੀਕੇਸ਼ਨ ਹੈ, ਆਈਫੋਨ ਦੀ ਵੀ ਹੈ ਔਰ ਐਂਡਰਾਇਡ ਫੋਨ ਦੀ ਵੀ ਹੈ। ਤੁਸੀਂ ਆਪਣੇ ਮੋਬਾਈਲ ਦੇ ਵਿੱਚ ਇਹ ਐਪਲੀਕੇਸ਼ਨ ਡਾਊਨਲੋਡ ਕਰਕੇ ਅਤੇ ਲਗਾਤਾਰ 24 ਘੰਟੇ ਇਹ ਰੇਡੀਓ ਚੱਲਦਾ ਹੈ, ਤੁਸੀਂ ਇਹਨਾਂ ਵਿਚਾਰਾਂ ਨੂੰ ਇਸੇ ਤਰ੍ਹਾਂ ਸ਼ਰਵਣ ਕਰ ਸਕਦੇ ਹੋ। ਕਰੀਬ ਕਰੀਬ ਰੋਜ਼ਾਨਾ ਹੀ ਸ਼ਾਮ ਨੂੰ 8 ਵਜੇ ਤੋਂ ਲੈ ਕੇ ਅਤੇ 11 ਵਜੇ ਤੱਕ ਲਾਈਵ ਸਮਾਗਮ ਇਸ ਰੇਡੀਓ 'ਤੇ ਪੇਸ਼ ਕੀਤੇ ਜਾਂਦੇ ਨੇ। ਆਓ ਗੁਰਮਤਿ ਵਿਚਾਰਾਂ ਸ਼ਰਵਣ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।